फर्स्ट क्वेश्चन वार्तक लेख विचों पहला वार्तक लेख किड़ा पढ़े आपा वैमिताया किस्सा लिखिया सुब्बा सिंह किस्सा लिखिया बेटे सुब्बा सिंह इस तरह तुसी एक पासे एक वर्ड क्वेश्चन दा लिखो एक वर्ड आंसर दा लिखो क्योंकि तुहानू ऑप्शन चाहना अगला क्वेश्चन सुब्बा सिंह दा जन्म कदों होया सुब्बा सिंह दा जन्म कदों होया हाँ जी हुण बोलो आंसर जे लर्न किते हुए है तो सिर्फ थोड़े जे क्वेश्चन ही करवाए सी तुहानू सुब्बा सिंह दा जन्म कदों होया 1912 1913 1911 1914 1912 लिखो आंसर 1912 विच किते होया पिंड उदो नंगल अमृतसर पिंड उदो नंगल अमृतसर राम सिंह दे घर होया क्यों जा लेखक होया है तो बस यही वन मार्क क्वेश्चन दस दो बाकी तो थोड़े क्वेश्चन करवाने क्यों जा लेखक होया है प्रगतिवादी यथार्थवादी हास व्यंग वाला गंभीर गल करने वाला हास व्यंग वाला क्योंकि इन्हें हासे वाला तो लेख लिखा वह मीत आया जेड़ी कोई गंभीर गल नू भी आ उन्नू भी किवें दस्या है हासे विच हासे दी सुर विच चलो ये भी क्वेश्चन बन सकता है कि सुब्बा सिंह ने अपनियां रचनावां विच गंभीर गल नू भी किवें बयान किया है हासे वाली सुर विच नेक्स्ट क्वेश्चन नेक्स्ट क्वेश्चन नोट करो बेटे ये क्वेश्चन इदा भी आ सकता है सुब्बा सिंह क्यों जे लेखक होया नहीं कांगीकार कहानीकार हास व्यंग दे नावलकार ताया वार वार की धुंदा सी हाथ धुंदा सी कपड़े नोट करो साइकल अपने खेती वाले संद जा हाथ धुंदा सी नेक्स्ट ताया मनसा राम नू वहम किवें चिमड़दे सन बीमारी वांग घुन वांग बिजली वांग रिश्तेदारा वांग बोलो बच्चे बीमारी वांग ताया मंजे दी चादर नू किस नाल धोंदा सी ठंडे पानी नाल मशीन नाल नहर दे पानी नाल गर्म पानी नाल गर्म पानी नाल नेक्स्ट वन इज ताया चादर धो के उस उपर की छिड़कदा सी सिंपल पाउडर कीटनाशक पाउडर इतर मीन्स परफ्यूम जा कच्ची लस्सी पाउडर कीटनाशक पाउडर इतर या कच्ची लस्सी बोलो बेटे कीटनाशक पाउडर लिसन जेड़ा कीटनाशक हुंदा है जेड़ा कीड़िया जेड़े जर्म्स हुंदे ने ना उन्हां नूं मारन वाला पाउडर कीटनाशक पाउडर सिंपल पाउडर नहीं जरा टेलकम हुंदा तुहाडा वो पाउडर नहीं ठीक है एक चाह विच पाउण वाला पाउडर भी नहीं कच्ची लस्सी भी नहीं की छिड़कदा सी चादर ते कीटनाशक पाउडर इहदे च तां सी ऑप्शन है ना ईड़ी पाक उत्थे तुसी ए बी सी डी नहीं करना ऊड़ा ऐड़ा ईड़ी सस्ता ऑप्शन स्नेह शब्द तो की भाव है स्नेह पाठ विच लैसन विच नाम आया स्नेह ਤੁਹਾਨੂੰ ਤਾਂ ਆਪਸ਼ਨ ਤੋਂ ਬਿਨਾ ਹੀ ਆਉਣਾ ਚਾਹੀਦਾ ਹੈ ਮੀਨਿੰਗ ਸਨੇਹ ਸਨੇਹ ਗੁੱਡ ਮਾਰਨਿੰਗ ਮੈਮ ਸਨੇਹ ਗੁੱਡ ਮਾਰਨਿੰਗ ਸਨੇਹ ਲਤਾ ਕਿਸੇ ਦਾ ਨਾਮ ਵੀ ਰੱਖਿਆ ਹੁੰਦਾ ਦੱਸੋ ਸਨੇਹ ਸ਼ਬਦ ਦਾ ਕੀ ਅਰਥ ਹੈ ਜੇ ਮੈਂ ਆਪਸ਼ਨ ਨਾ ਦੱਸਾਂ ਤਾਂ ਜੇ ਆਪਸ਼ਨ ਦੱਸਦਾ ਸਾਂਝ ਪਿਆਰ ਡਰ ਭੁਲੇਖਾ ਪਿਆਰ ਸਨੇਹ ਮੀਨਸ ਅਟੈਚਮੈਂਟ ਹੈ ਨਾ ਪਿਆਰ ਪਿਆਰ ਦੀ ਥਾਂ ਤੇ ਜੇ ਮੋਹ ਵਰਡ ਆ ਜੇ ਮੋਹ ਠੀਕ ਹੈ ਜੇ ਮੋਹ ਤੇ ਪਿਆਰ ਇਕੱਠਾ ਹੀ ਦਿੱਤਾ ਹੋਵੇ ਨਹੀਂ ਇਸ ਤਰ੍ਹਾਂ ਆਵੇ ਮੋਹ ਪਿਆਰ ਕੋਮਾ ਪਾ ਕੇ ਫਿਰ ਇਹ ਵਾਲੀ ਆਪਸ਼ਨ
ਤੇ ਜੇ ਸਾਂਝ ਤੇ ਆਪਣਾ ਦੂਜਾ ਦਿੱਤਾ ਹੋਵੇ ਉਹ ਨਹੀਂ ਆਏਗਾ ਕਿਉਂਕਿ ਉਹਨਾਂ ਦਾ ਮੀਨਿੰਗ ਵੀ ਸੇਮ ਹੈ ਸਾਂਝ ਆਪਣਾ ਠੀਕ ਹੈ ਨੈਕਸਟ ਵਹਿਮੀ ਤਾਇਆ ਲੇਖ ਵਿੱਚ ਕਿਹੜੇ ਹਕੀਮ ਦੀ ਗੱਲ ਕੀਤੀ ਗਈ ਹੈ ਹੁਣ ਬਿਨਾਂ ਆਪਸ਼ਨ ਦੇ ਦੱਸੋ ਹਕੀਮ ਦਾ ਨਾਮ ਥੋੜਾ ਜਿਹਾ ਇੰਨੀ ਵਾਰੀ ਕਰਤਾਰ ਚੰਦ ਚੈਪਟਰ ਇੰਨੀ ਵਾਰੀ ਰਿਵਾਈਜ਼ ਕਰ ਲਿਆ ਚਾਰ ਚੈਪਟਰ ਆਪਣੇ ਟੋਟਲ ਸਿਲੇਬਸ ਤੇ ਬਾਰ ਬਾਰ ਰਿਵਾਈਜ਼ ਕੀਤੇ ਕਿੰਨੀ ਵਾਰੀ ਟੈਸਟ ਤੇ ਤਾਂ ਵੀ ਭੁੱਲ ਗਏ ਨੇ ਹਕੀਮ ਚੰਦ ਤੀਰਥ ਰਾਮ ਹਾਕਮ ਚੰਦ ਕਰਤਾਰ ਚੰਦ ਕਰਤਾਰ ਚੰਦ ਵਹਿਮੀਆਂ ਨਾਲ ਮੁਕਾਬਲਾ ਵਹਿਮੀਆਂ ਨਾਲ ਮੁਕਾਬਲਾ ਇੱਕ ਲਾਈਨ ਆਈ ਹੈ ਅੱਗੇ ਬਲੈਂਕ ਹੈ ਭੁੱਲ ਕਰੇਨ ਵਹਿਮੀਆਂ ਨਾਲ ਮੁਕਾਬਲਾ ਡੈਸ਼ ਭੁੱਲ ਕਰੇਨ ਇੱਦਾਂ ਵੀ ਆਉਣੀ ਹੈ ਬਲੈਂਕ ਪੇਪਰ ਵਿੱਚ ਇਹ ਨਹੀਂ ਹੈ ਕਿ ਤੁਹਾਨੂੰ ਸਿੱਧੇ ਸਪਸ਼ਟ ਕੁਸ਼ਚਨ ਆ ਜਾਣ ਤੇ ਤੁਸੀਂ 40 ਚੋਂ 40 ਮਾਰਕਸ ਆਪਸ਼ਨ ਹੈ ਸਿਆਣੇ ਭੁੱਲ ਕਰੇਨ ਅਕਲ ਭੁੱਲ ਕਰੇਨ ਅਫਸਰ ਭੁੱਲ ਕਰੇਨ ਹਕੀਮ ਭੁੱਲ ਕਰੇਨ ਬੋਲੋ ਬੋਲੋ ਸ਼ਾਬਾਸ਼ ਵਹਿਮੀਆਂ ਨਾਲ ਮੁਕਾਬਲਾ ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਕਰੇਨ ਹਨਾ ਯੈਸ ਬੇਟੇ ਅਕਲ ਭੁੱਲ ਕਰੇਨ ਹੁਣ ਇਹ ਦੇਖੋ ਲੈਸਨ ਦੇ ਵਿੱਚ ਕਨਫਰਮ ਕਰਦੇ ਹਾਂ ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਕਰੇਨ ਸੈਕਿੰਡ ਪੇਜ ਤੇ ਹੈ ਤੁਹਾਡੇ ਲੈਸਨ ਚ ਤੁਹਾਡੇ ਲੈਸਨ ਚ ਸੈਕਿੰਡ ਪੇਜ ਅਕਲ ਭੁੱਲ ਕਰੇਨ ਵਹਿਮੀਆਂ ਨਾਲ ਮੁਕਾਬਲਾ ਅਕਲ ਭੁੱਲ ਕਰੇਨ ਤਾਇਆ ਮਨਸਾ ਰਾਮ ਨੇ 5 ਸਾਲਾਂ ਵਿੱਚ ਕਿੰਨੇ ਥਰਮਾਮੀਟਰ ਭੰਨ ਸੁੱਟੇ ਸਨ ਕਿੰਨੇ 2 ਦਰਜਨਾਂ 3 ਦਰਜਨਾਂ ਕਈ ਦਰਜਨਾਂ 10 ਦਰਜਨਾਂ ਕਈ ਦਰਜਨਾਂ ਗਿਣਤੀ ਨਹੀਂ ਦੱਸੀ ਕਈ ਦਰਜਨਾਂ ਇਹ ਵੀ ਕੁਸ਼ਚਨ ਭੁੱਲ ਗਏ ਮੈਂ ਲਾਸਟ ਜਿਹੜੀ ਕਲਾਸ ਲਾਈ ਸੀ ਉਦੋਂ ਮੈਂ ਕਰਾਇਆ ਸੀ ਕਿੰਨੇ ਸਾਲਾਂ ਚ 3 ਸਾਲਾਂ ਚ 5 ਸਾਲਾਂ 4 ਸਾਲਾਂ 5 ਸਾਲਾਂ ਚ ਨੋਟ ਕਰੋ ਬੇਟੇ ਅੱਜ ਸਾਰੇ ਐਕਸਟਰਾ ਕੁਸ਼ਚਨ ਜਿਹੜੇ ਪਹਿਲਾਂ ਨਹੀਂ ਕੀਤੇ ਹੋਏ ਨੈਕਸਟ ਕੁਸ਼ਚਨ ਕਿਸ ਹਲਵਾਈ ਦੀ ਦੁਕਾਨ ਤੇ ਮਨਸਾ ਰਾਮ ਦੇ ਦਾ ਪੈਰ ਕੁੱਤੇ ਦੀ ਪੂੰਛ ਤੇ ਆ ਗਿਆ ਸੀ ਕਿਹੜਾ ਹਲਵਾਈ ਸੀ ਕਿਸ਼ਨਾ ਹਲਵਾਈ ਰੱਲਾ ਹਲਵਾਈ ਹੱਲਾ ਹਲਵਾਈ ਕਿ ਕਿਸ਼ਨਾ ਹਲਵਾਈ ਕਿਸ਼ਨਾ ਤੇ ਕਿਸ਼ਨਾ ਹਲਵਾਈ ਦੀ ਦੁਕਾਨ ਤੇ ਕਿਸੇ ਉੱਤੇ ਉਸਦਾ ਪੈਰ ਆ ਗਿਆ ਸੀ ਜੇ ਕੁਸ਼ਚਨ ਆ ਜਾਏ ਬਾਂਦਰ ਦੀ ਪੂੰਛ ਕੁੱਤੇ ਦੀ ਪੂੰਛ ਘੋੜੇ ਦੀ ਪੂੰਛ ਬਿੱਲੀ ਦੀ ਪੂੰਛ ਕੁੱਤੇ ਦੀ ਪੂੰਛ ਤੇ ਇੱਕ ਉਹ ਕਿਸੇ ਤੇ ਡਿੱਗਿਆ ਵੀ ਹੈ ਉਹ ਕਿਹਦੇ ਤੇ ਡਿੱਗਿਆ ਘੋੜੇ ਦੀ ਲਿੱਦ ਤੇ ਠੀਕ ਹੈ ਜਿਹੜਾ ਉਹਦਾ ਗੋਬਰ ਹੈ ਘੋੜੇ ਦੀ ਲਿੱਦ ਤੇ ਡਿੱਗਿਆ ਹੈ ਉੱਥੇ ਵੀ ਕੋਈ ਆਪਸ਼ਨ ਇਹੀ ਆਉਣੀ ਹੈ ਬਾਂਦਰ ਕੁੱਤੇ ਦੀ ਬਿੱਲੀ ਦੀ ਘੋੜੇ ਦੀ ਇਹ ਕੁਸ਼ਚਨ ਯਾਦ ਕਰ ਲਓ ਬੇਟੇ ਅੱਛੀ ਤਰ੍ਹਾਂ ਨੈਕਸਟ ਕੁਸ਼ਚਨ ਤਾਇਆ ਮਨਸਾ ਰਾਮ ਕਿਸ਼ਨੇ ਹਲਵਾਈ ਦੀ ਹੱਟੀ ਤੇ ਕਿਸ਼ਨੇ ਹਲਵਾਈ ਦੀ ਹੱਟੀ ਤੇ ਕੀ ਪੀ ਰਿਹਾ ਸੀ ਠੰਡਾ ਸ਼ਿਕੰਜਵੀ ਚਾਹ ਦੁੱਧ ਚਾਹ ਪੀ ਰਿਹਾ ਸੀ ਠੰਡਾ ਪੀ ਰਿਹਾ ਸੀ ਸ਼ਿਕੰਜਵੀ ਪੀ ਰਿਹਾ ਸੀ ਚਾਹ ਪੀ ਰਿਹਾ ਸੀ ਕਿ ਦੁੱਧ ਪੀ ਰਿਹਾ ਸੀ ਕਿਸੇ ਦੁਕਾਨ ਤੇ ਕਿਸ਼ਨੇ ਹਲਵਾਈ ਦੀ ਦੁਕਾਨ ਤੇ ਨੈਕਸਟ ਤਾਏ ਮਨਸਾ ਰਾਮ ਅਨੁਸਾਰ ਮਿਲਣ ਆਏ ਕੀ ਝਾੜ ਕੇ ਚਲੇ ਜਾਂਦੇ ਹਨ ਕੀ ਝਾੜ ਕੇ ਚਲੇ ਜਾਂਦੇ ਨੇ ਜਿਹੜੇ ਮਿਲਣ ਆਉਂਦੇ ਨੇ ਕੋਈ ਵੀ ਮਹਿਮਾਨ ਕੀਟਾਣੂ ਝਾੜ ਕੇ ਚਲੇ ਜਾਂਦੇ ਨੇ ਕਿਹਦੇ ਕੀਟਾਣੂ ਇਹ ਤਾਂ ਪੂਰਾ ਸੈਂਟੈਂਸ ਆਉਣਾ ਚਾਹੀਦਾ ਸੀ ਕਾਹਦੇ ਕੀਟਾਣੂ ਬਿਮਾਰੀ ਦੇ ਕੀਟਾਣੂ ਨੋਟ ਕਰੋ ਬਿਮਾਰੀ ਦੇ ਕੀਟਾਣੂ ਹੋਰ ਨਾਲ ਕੋਈ ਆਪਸ਼ਨ ਹੋਰ ਵੀ ਹੋ ਸਕਦੀ ਹੈ ਠੀਕ ਹੈ ਕਾਹਦੇ ਕੀਟਾਣੂ ਬੱਚੇ ਕੋਈ ਬੂਟਾਂ ਦੇ ਕੀਟਾਣੂ ਕੋਈ ਚੀਜ਼ਾਂ ਦੇ ਕੀਟਾਣੂ ਕੋਈ ਵੀ ਚੀਜ਼ ਦੇ ਕੀਟਾਣੂ ਝਾੜ ਕੇ ਚਲੇ ਜਾਂਦੇ ਨੇ ਖਾਣੇ ਦੇ ਕੀਟਾਣੂ ਇੱਥੇ ਕੀ ਆਣਾ ਬਿਮਾਰੀ ਦੇ ਕੀਟਾਣੂ ਨੈਕਸਟ ਲੇਖਕ ਨੇ ਤਾਏ ਮਨਸਾ ਰਾਮ ਦੇ
ਕਿੱਥੇ ਹੱਥ ਰੱਖਿਆ ਸੀ, ਕਿੱਥੇ ਹੱਥ ਰੱਖਿਆ ਸੀ, ਮੋਢੇ ਤੇ, ਸਿਰ ਤੇ, ਸੱਜੇ ਹੱਥ ਦੀ ਨਬਜ਼ ਤੇ, ਖੱਬੇ ਹੱਥ ਦੀ ਨਬਜ਼ ਤੇ, ਖੱਬੇ ਹੱਥ ਦੀ ਨਬਜ਼ ਤੇ, ਕਿੱਥੇ ਰੱਖਿਆ ਸੀ ਬੇਟੇ, ਖੱਬੇ ਹੱਥ ਦੀ ਨਬਜ਼ ਤੇ। ਇਹ ਕਰ ਲੋਗੇ ਇੱਕ ਵਾਰੀ ਲੈਸਨ ਰੀਡ ਚੰਗੀ ਤਰ੍ਹਾਂ? ਜਦ ਤੱਕ ਤੁਸੀਂ ਲੈਸਨ ਰੀਡ ਨਹੀਂ ਨਾ ਕਰਦੇ ਬੇਟੇ, ਤੁਹਾਨੂੰ ਸਾਰੇ ਕੁਸ਼ਚਨ ਦੇ ਆਂਸਰ ਚੰਗੀ ਤਰ੍ਹਾਂ ਨਹੀਂ ਹੋਣੇ। ਠੀਕ ਹੈ, ਜਿਵੇਂ ਕੋਈ ਲਾਈਨ ਆ ਜਾਂਦੀ ਨਾ, ਉਹਦੇ ਚ ਬਲੈਂਕ ਵੀ ਪੁੱਛੀ ਜਾਣੀ। ਜਿਵੇਂ ਫੋਰ ਐਗਜ਼ਾਮਪਲ, ਖੱਬੇ ਹੱਥ ਦੀ ਨਬਜ਼ ਲਾ ਕੇ ਦੇਖਿਆ ਤਾਂ ਲੇਖਕ ਨੇ ਦੇਖਿਆ ਤਾਂ ਉਸਨੂੰ ਕੀ ਨਹੀਂ ਸੀ? ਨਹੀਂ, ਉੱਥੇ ਕੁਛ ਵਰਡ ਆਇਆ ਕੀ ਨਹੀਂ ਸੀ? ਤਾਪ ਨਹੀਂ ਸੀ, ਭੁੱਖ ਨਹੀਂ ਸੀ, ਬੁਖਾਰ ਨਹੀਂ, ਬਿਮਾਰੀ ਨਹੀਂ ਸੀ, ਬਿਮਾਰੀ ਨਹੀਂ ਸੀ ਜਾਂ ਖੰਘ ਨਹੀਂ ਸੀ, ਭੁੱਖ ਨਹੀਂ ਸੀ, ਭੁੱਖ ਵਰਡ ਆਇਆ। ਭੁੱਖ ਮਤਲਬ ਵੈਸੇ ਤਾਂ ਹੁੰਦਾ ਤਾਂ ਤਾਪ ਹੀ ਹੈ, ਭੁੱਖ ਦਾ ਮਤਲਬ ਹੁੰਦਾ ਗਰਮਾਇਸ਼, ਮੀਨਸ ਉਹਦੀ ਬੋਡੀ ਵਿੱਚ ਗਰਮਾਇਸ਼ ਨਹੀਂ ਸੀ, ਭੁੱਖ ਨਹੀਂ ਸੀ। ਵਰਡ ਕੀ ਆਇਆ? ਭੁੱਖ ਸ਼ਬਦ। ਨੈਕਸਟ ਹੈ, ਤਾਏ ਨੇ ਬੱਚੇ ਦਾ, ਬੱਚੇ ਦੀਆਂ ਗੱਲਾਂ ਨੂੰ ਕਿਸ ਤਰ੍ਹਾਂ ਰਗੜਿਆ, ਕਿਸ ਤਰ੍ਹਾਂ ਰਗੜਿਆ? ਬੋਲੋ, ਹੱਥ ਲਾ ਲਾ ਕੇ, ਘਰੋੜ ਘਰੋੜ ਕੇ, ਘਰੋੜ ਘਰੋੜ ਕੇ ਕੀ ਕਰ ਦਿੱਤਾ ਫਿਰ? ਘਰੋੜ ਘਰੋੜ ਕੇ ਉਹਦੇ ਕੰਨਾਂ ਚੋਂ ਖੂਨ ਕਿੱਥੋਂ ਕੱਢਿਆ? ਉਹਦੇ ਕੰਨਾਂ ਚੋਂ ਖੂਨ ਕਿੱਥੋਂ ਨਿਕਲਿਆ? ਕੰਨਾਂ ਚੋਂ। ਇਹ ਸਾਰੇ ਵਨ ਮਾਰਕ ਕੁਸ਼ਚਨਸ ਨੇ ਬੇਟੇ ਜਿਹੜੇ ਤੁਸੀਂ ਕਰਨੇ ਹਨ। ਨੈਕਸਟ ਹੈ, ਅਗਲਾ ਵਾਰਤਕ ਲੇਖ ਬੋਲੋ। ਨੈਕਸਟ ਵਾਰਤਕ ਲੇਖ ਬੋਲੋ ਬੱਚੇ, ਸੈਕਿੰਡ ਵਾਰਤਕ ਲੇਖ, ਜੋ ਕਿ ਸਾਹਿਤ ਮਾਲਾ ਪੁਸਤਕ ਵਿੱਚ ਹੀ ਹੈ। ਮੁੜ ਵੇਖਿਆ, ਜਸਲੀਨ ਬੋਲੇਗੀ ਆਂਸਰ 4-5 ਕੁਸ਼ਚਨ। ਜਸਲੀਨ ਸਟੈਂਡ ਅਪ, 5 ਕੁਸ਼ਚਨ ਬੋਲਣੇ ਹਨ, 5 ਦੇ 5 ਦੇ ਆਂਸਰ ਤੁਸੀਂ ਇੱਥੇ ਆ ਕੇ ਦੇਣੇ। ਮੁੜ ਵੇਖਿਆ ਪਿੰਡ ਕਿਸਦਾ ਲਿਖਿਆ ਹੋਇਆ? ਵਾਰਤਕ ਲੇਖ, ਵਾਰਤਕ ਲੇਖ। ਮੁੜ ਵੇਖਿਆ ਪਿੰਡ, ਉਹ ਇੱਕ ਫਿਲਮ ਇੰਡਸਟਰੀ ਦੇ ਵਿੱਚ ਵੀ ਹੈ, ਉਹ ਆਪ ਵਿੱਚ ਇਨਵੋਲਵ ਹੈ ਲੇਖਕ, ਜੋ ਕਿ ਆਪਣੀ ਜਨਮ ਭੂਮੀ ਵੱਲ ਜਾ ਰਹੇ ਹੈ, ਆਪਣੀ ਜਨਮ ਭੂਮੀ ਨੂੰ ਦੇਖਣਾ ਚਾਹੁੰਦਾ ਹੈ। ਮੁੜ ਵੇਖਿਆ ਪਿੰਡ, ਲੇਖਕ ਦਾ ਨਾਮ ਭੁੱਲ ਗਈ ਆ। ਦੇਖੋ, ਜਸਲੀਨ ਨੂੰ ਫਸਟ ਕੁਸ਼ਚਨ ਨਹੀਂ ਆਇਆ। ਜਤਿਨ, ਪ੍ਰਿੰਸੀਪਲ ਤੇਜਾ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਬਲਰਾਜ ਸਾਨੀ, ਸੁਭਾ ਸਿੰਘ। ਮੁੜ ਵੇਖਿਆ ਪਿੰਡ, ਔਰ ਇੰਨਾ ਫੇਮਸ ਫਿਲਮ ਇੰਡਸਟਰੀ ਦੇ ਵਿੱਚ ਜਿਸਦਾ ਨਾਮ ਲਿਆ ਜਾਂਦਾ ਹੈ, ਬੜੇ ਸਤਿਕਾਰ ਨਾਲ ਜਿੰਨੇ ਮੂਵੀਜ਼ ਵੀ ਬਣਾਈਆਂ ਨੇ, ਜਿਸ ਨੂੰ ਆਪਣੇ ਪਿੰਡ ਨੂੰ ਦੇਖਣ ਦੀ ਚਾਹ ਪੈਦਾ ਹੋਈ ਹੈ, ਆਪਣੇ ਵਤਨ ਨੂੰ ਕਿੰਨੇ ਸਾਲਾਂ ਬਾਅਦ, 40 ਸਾਲਾਂ ਬਾਅਦ। ਕਿਹੜਾ ਪਿੰਡ ਹੈ ਉਹਦਾ? ਭੇਰੇ ਪਿੰਡ ਜਾਣ ਦੇ ਲਈ ਉਤਾਵਲਾ। ਭੇਰਾ ਪਿੰਡ ਕੀ ਹੈ? ਉਸਦਾ ਜਨਮ ਭੂਮੀ। ਸਭ ਕੁਸ਼ਚਨ ਭੁੱਲ ਗਏ ਤੁਸੀਂ, ਔਰ ਇਹ ਕੋਈ ਇਹ ਕੁਸ਼ਚਨ ਮੈਨੂੰ ਲੱਗਦਾ ਆਪਾਂ 20 ਟਾਈਮਸ ਕੀਤੇ ਹੈ। ਮੁੜ ਵੇਖਿਆ ਪਿੰਡ, ਹੁਣ ਦੋਨਾਂ ਲੇਖਾਂ ਦੇ ਨਾਮ ਲਰਨ ਕਰੋ ਔਰ ਲੇਖਕਾਂ ਦੇ ਨਾਮ। ਇੱਥੋਂ ਹੀ ਪਤਾ ਲੱਗ ਗਿਆ ਤੁਸੀਂ ਆਪਸ਼ਨ ਚ ਤਾਂ ਬਿਲਕੁਲ ਹੀ ਭੁੱਲ ਜਾਣਾ। ਕਿਹਦਾ ਲਿਖਿਆ ਹੋਇਆ? ਬਲਰਾਜ ਸਾਨੀ। ਕੁਸ਼ਚਨਸ ਲਿਖੋ ਹੁਣ ਇਹਦੇ ਨਾਲ, ਬਲਰਾਜ ਸਾਨੀ ਦੇ ਪਿਤਾ ਦਾ ਕੀ ਨਾਮ ਸੀ? ਹਰਬੰਸ ਲਾਲ ਸਾਨੀ, ਵੈਰੀ ਗੁੱਡ। ਦੀਪਤੀ ਨੂੰ ਸਾਰੇ ਕੁਸ਼ਚਨ ਦੇ ਆਂਸਰ ਆਉਂਦੇ ਹੈ। ਬਲਰਾਜ ਸਾਨੀ ਦੇ ਪਿਤਾ ਦਾ ਨਾਮ ਹੈ ਹਰਬੰਸ ਲਾਲ ਸਾਨੀ ਤੇ ਮਾਤਾ ਦਾ ਨਾਮ ਲਕਸ਼ਮੀ ਦੇਵੀ। ਜਨਮ ਕਦੋਂ ਹੋਇਆ? ਮੈਂ ਤੁਹਾਨੂੰ ਇਹ ਦੱਸਿਆ ਸੀ ਕਿ ਜਿਹੜਾ ਸੁਭਾ ਸਿੰਘ ਦਾ ਜਨਮ ਹੈ ਉਹ ਤੋਂ 1 ਸਾਲ ਬਾਅਦ, 1913 ਸੁਭਾ ਸਿੰਘ ਦਾ ਜਨਮ, 1912। ਕਿਹੜਾ ਪਿੰਡ ਕੀਤਾ? ਹੁਣੇ ਕੁਸ਼ਚਨ ਕਰਵਾਏ ਹੈ, ਹੁਣ ਜਸਲੀਨ ਦੱਸੇ ਸੁਭਾ ਸਿੰਘ ਦਾ, ਜਿਹੜੇ ਹੁਣੇ ਆਪਾਂ ਕੁਸ਼ਚਨ ਕੀਤੇ, ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ। ਚਲੋ ਮੈਂ ਹਿੰਟ ਵੀ ਦੇਤਾ, ਹੁਣੇ ਆਪਾਂ ਰਿਵਾਈਜ਼ ਕੀਤੇ। ਜਸਲੀਨ ਬੇਟੇ ਤੁਸੀਂ ਕਲਾਸ
जसलीन तुसी क्लास च अटेंटिव नहीं सीगे, वहमित आया लेख का लेखक सुभा सिंह होया, उसका पिंड की सी जन्म स्थान उदो नंगल अमृतसर। हुने आपा किता 10 मिनट पहले ते बलराज सानी का पिंड केड़ा है बेटे, जन्म स्थान केड़ा है, भेरा पिंड वो किथे है? चलो भेरा पिंड तो दसो किथे है, जिथे जान ली उतावल है, तो उहदे कोल 3 घंटे का समय है। पाकिस्तान, भेरा पिंड किथे है? पाकिस्तान रावलपिंडी। ये भी भुल गया तेनू, और ये मैनू लगता आप दो वार्तक लेख दो काव्य रचनावां लास्ट वीक टेस्ट दिता, और किन्नी वारी आप चैप्टर रिवाइज किए। मैनू लगता होंगे कई बार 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 वही क्वेश्चन आप रिवाइज कराई जाने, तो अजे तक तुहानू लेख किन्नी रिवाइज होए। अच्छा चलो हुण दसो, दो वार्तक लेख हो गए, इन्हां दे लेखक लन हो गए, चलो एक जन्मदिन कहानी आप कीती है उहदा लेखक दस दो। जन्मदिन कहानी का लेखक तीन ही तो लेखक है, सविंदर सिंह, बाकी केड़ियां रचनावां रह गईयां बोलो जल्दी। दो कवितावां समा कविता भाई वीर सिंह, और दूजी कविता केड़ी कीती किसी लिखी हुई है? धनी राम छात्री। आ पांच कवि जां लेखक ने, दोबारा लर्न कर लो। जन्मदिन कहानी सविंदर सिंह उप्पल, केड़ी पुस्तक? वनगी पुस्तक। वार्तक लेख केड़ी पुस्तक? साहित्य माला विच। यस, साहित्यिक वनगी, वनगी साहित्य माला, जा साहित्यिक किरणा साहित्य माला। ठीक है, थोड़ी जी क्वेश्चन है जे भी होंगे है जेडे के तुसी थोड़ा जा सोचो, थोड़ा दिमाग से जोर पाके आंसर करो। हुण किन्नियां रचनावां है तुहाडियां टोटल लिटरेचर? पांच रचनावां। किन्ने मार्क्स सी बेटे? किन्ने मार्क्स? 13 मार्क्स। 3 नंबर दी कहानी, 3 नंबर दी कहानी, 5 नंबर दे वार्तक लेख, जेड़े दोनों वार्तक लेख किन्ने नंबर दे है? 5 नंबर। ते कवितावां किन्ने नंबर दियां? 5 नंबर। 5 जमा 5 10, ते 3 नंबर दी कहानी, 13 नंबर लिटरेचर, 12 नंबर ग्रामर, ओ किवें 4 नंबर ईच पार्ट, शुद्ध करो 4 नंबर, लिंग बदलो 4 नंबर, और विरोधी शब्द 4 12 नंबर, ते 15 नंबर रीडिंग। बस आई पेपर है 40 नंबर कितने, कोई लिमिट नहीं, तुसी रीडिंग करी चलो। 40 क्वेश्चंस, 40 मार्क्स ईच क्वेश्चन फॉर 1 मार्क, और विरोधी शब्द सोच के लै वाला चुनना है, जिदी लै भी बनती होवे। ठीक है, फॉर एग्जाम्पल आदर का विरोधी शब्द चुनना है, आदर का सतिकार, सतिकार बेईमान, निरादर दुर्कारना निरादर। ठीक है चलो, आप क्वेश्चंस कर रहे थे, मुड वेख्या पिंड दे, पहला कंप्लीट कर लिए, सिट डाउन बच्चे। केड़ी पुस्तक च है? मुड वेख्या पिंड केड़ी पुस्तक च है बेटे? साहित्य रिश्मा च, साहित्य माला च, वनगी च, साहित्य माला। नेक्स्ट क्वेश्चन है, बलराज सानी का जन्म किथे होया? अमृतसर, तरन तारण, रावलपिंडी पाकिस्तान, रावलपिंडी पाकिस्तान। आज कितने स्टूडेंट देखो क्लास प्रेजेंट है ऑनलाइन? ओनली 9 स्टूडेंट इंक्लूडिंग मी। ये बच्चे पढ़ने वाले ने। नेक्स्ट क्वेश्चन, लेखक बलराज सानी कदों जन्म भूमि देखने गया? सन ईयर दसो कदों गया? 1962। इत्थे आएगा 1952, 1950, 1947, 1962, 1962, 40 ईयर्स बाद। मीन्स देश की वंड समय नहीं होया, वो पहले ही आ गया सी अपनी उचेरी पढ़ाई लई। उसका परिवार की सी, देश की वंड समय उसनू इधर आना पिया सी। उन्हों भेरा पिंड देखने का समा कदों मिलिया? 1962 विच। किन्ने सालां बाद? ठीक है, केड़े केड़े उहदे दोस्त ने जिहड़े उहदे नाल गए ने? सिकंदर, शाकिर ते मुस्तमहीन। ठीक है, समझ आ गई। नेक्स्ट क्वेश्चन,
ਬਲਰਾਜ ਸਾਨੀ ਦੇ ਤਾਈ ਜੀ ਇਸ਼ਨਾਨ ਕਰਨ ਲਈ ਕਿੱਥੇ ਜਾਂਦੇ ਸਨ? ਖੂਹ ਤੇ, ਤਲਾਅ ਤੇ, ਜੇਲਮ ਦਰਿਆ ਤੇ, ਰਾਵੀ ਦਰਿਆ ਤੇ? ਜੇਲਮ ਦਰਿਆ ਤੇ। ਉਹਨਾਂ ਨਾਲ ਹੋਰ ਕੌਣ ਜਾਂਦਾ ਸੀ ਕਦੇ ਕਦੇ? ਲੇਖਕ ਦਾ ਭਰਾ ਕੌਣ ਹੈ? ਕੀ ਨਾਮ ਆਇਆ? ਲੇਖਕ ਦੇ ਭਰਾ ਦਾ ਕੀ ਨਾਮ ਆਇਆ ਜੋ ਕਿ ਤਾਈ ਦੇ ਨਾਲ ਜੇਲਮ ਦਰਿਆ ਤੇ ਜਾਂਦਾ ਸੀ? ਭਿਸ਼ਮ। ਕੀ ਨਾਮ ਆਇਆ? ਭਿਸ਼ਮ। ਉੱਥੇ ਆਏਗਾ ਅਨਵਰ, ਚੌਧਰੀ ਗੁਲਾਮ ਮੁਹੰਮਦ, ਦੋਸਤ ਮੁਹੰਮਦ ਜਾਂ ਭਿਸ਼ਮ। ਜਿੰਨੇ ਨਾਮ ਆਏ ਨੇ ਨਾ ਲੈਸਨ ਚ, ਉਹਨਾਂ ਵਿੱਚ ਹੀ ਆਪਸ਼ਨ ਹੋਣਗੇ, ਤਾਂ ਹੀ ਤਾਂ ਬੱਚੇ ਕਨਫਿਊਜ਼ ਹੋਣਗੇ। ਸਭ ਤੋਂ ਪਹਿਲਾਂ ਘਰ ਕਿਹਦਾ ਮਿਲ ਲੱਭਿਆ ਉਹਨੇ? ਚੌਧਰੀ ਗੁਲਾਮ ਮੁਹੰਮਦ। ਚੌਧਰੀ ਗੁਲਾਮ ਮੁਹੰਮਦ ਨਾਲ ਉਸਦਾ ਕੀ ਰਿਸ਼ਤਾ ਹੈ? ਦਾਦੇ ਪੋਤਰੇ ਭਰਾ ਸਨ ਦੋਵੇਂ। ਚੌਧਰੀ ਗੁਲਾਮ ਮੁਹੰਮਦ ਦੇ ਪੁੱਤਰ ਦਾ ਕੀ ਨਾਮ ਹੈ? ਅਨਵਰ। ਕਿੰਨੀ ਉਮਰ ਦਾ ਹੈ ਅਨਵਰ? ਦੇ ਹੱਥ ਕਿਸਨੂੰ ਸੁਨੇਹਾ ਭੇਜਿਆ? ਉਸਨੇ ਦੋਸਤ ਮੁਹੰਮਦ ਨੂੰ। ਠੀਕ ਹੈ, ਕਲੀਅਰ ਹੈ। ਜਦੋਂ ਉਸਨੂੰ ਆਪਣੇ ਘਰ ਦਾ ਉੱਪਰਲਾ ਸੁਫਾ ਨਜ਼ਰ ਆ ਗਿਆ ਤਾਂ ਰਸੋਈ ਦੇਖ ਕੇ ਲੇਖਕ ਦੇ ਭਾਵ ਕਿਹੋ ਜਿਹੇ ਸਨ? ਲੇਖਕ ਜ਼ਾਰੋ ਜ਼ਾਰ ਰੋਣ ਲੱਗ ਪਿਆ। ਉਸਨੂੰ ਕੌਣ ਯਾਦ ਆਇਆ ਰਸੋਈ ਦੇਖ ਕੇ? ਉਸਦੀ ਭੈਣ ਹੁਣ ਕਿੱਥੇ ਹੈ ਜੋ ਕਿ ਮਰ ਚੁੱਕੀ ਹੈ? ਠੀਕ ਹੈ, ਉਸਦੀ ਭੈਣ ਹੁਣ ਪਾਕਿਸਤਾਨ ਚ ਹੈ, ਹਿੰਦੁਸਤਾਨ ਚ ਹੈ, ਜਾਂ ਮਰ ਚੁੱਕੀ ਹੈ, ਜਾਂ ਆਪਣੇ ਰਿਸ਼ਤੇਦਾਰਾਂ ਕੋਲ ਹੈ, ਜੋ ਕਿ ਮਰ ਚੁੱਕੀ ਹੈ। ਉਸਨੂੰ ਮਰੀ ਪਈ, ਮਰੀ ਹੋਈ ਭੈਣ ਦੀ ਯਾਦ ਆਈ, ਜਿਸਨੇ ਉਸਨੂੰ ਕੀ ਬਣਾ ਦਿੱਤਾ? ਭਾਵੁਕ ਬਣਾ ਦਿੱਤਾ। ਭਾਵੁਕ ਬਣ ਕੇ ਉਹ ਕਿਸਨੂੰ ਉਲਾਂਭਾ ਦਿੰਦਾ? ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਾਥੀਆਂ ਨੂੰ, ਆਪਣੇ ਆਪ ਨੂੰ, ਜਾਂ ਰੱਬ ਨੂੰ? ਰੱਬ ਨੂੰ। ਏਦਾਂ ਆਪਸ਼ਨਸ ਆਉਣੀਆਂ ਨੇ ਬੇਟੇ, ਸਮਝ ਆ ਗਈ? ਕਿਹਨੂੰ ਉਲਾਂਭਾ ਦਿੰਦਾ? ਉਲਾਂਭਾ ਕੀ ਦਿੰਦਾ? ਰੱਬਾ ਮੇਰੀ ਭੈਣ ਮੋੜ ਦੇ, ਚੀਕ ਉੱਠਦਾ, ਪੁਕਾਰ ਉੱਠਦਾ, ਰੱਬਾ ਮੇਰੀ ਭੈਣ ਮੋੜ ਦੇ। ਠੀਕ ਹੈ, ਨੈਕਸਟ। ਬਲਰਾਜ ਸਾਨੀ ਦੇ ਪਿੰਡ ਚ ਚਾਚਾ ਜੀ ਦੇ ਘਰ ਦਾ ਦਰਵਾਜ਼ਾ ਕਿਸ ਤਰ੍ਹਾਂ ਦਾ ਸੀ? ਪੁਰਾਣੇ ਢੰਗ ਦਾ, ਨਵੇਂ ਢੰਗ ਦਾ, ਸੰਗਮਰਮਰ ਦਾ, ਬਹੁਤ ਵੱਡਾ? ਪੁਰਾਣੇ ਢੰਗ ਦਾ, ਜਿਸ ਉੱਪਰ ਕਦੀ ਕਿਹੋ ਜਿਹਾ ਕੰਮ ਕੀਤਾ ਹੋਇਆ? ਚੋਬਕਾਰੀ ਦਾ। ਕਾਹਦਾ ਕੰਮ ਕੀਤਾ ਹੋਇਆ? ਲੇਖਕ ਬਚਪਨ ਚ ਆਪਣੇ ਪਿੰਡ ਨਾਲ, ਪਿੰਡ ਕਿਸ ਨਾਲ ਖੇਡਦਾ ਸੀ? ਚੌਧਰੀ ਦਿਲਸ਼ਾਨ ਨਾਲ, ਚੌਧਰੀ ਗੁਲਾਮ ਮੁਹੰਮਦ ਨਾਲ, ਚੌਧਰੀ ਮੁਸ਼ਤ ਖਾਨ ਨਾਲ, ਚੌਧਰੀ ਅਜ਼ਰ ਨਜ਼ਮ ਹੁਸੈਨ ਨਾਲ, ਚੌਧਰੀ ਗੁਲਾਮ ਮੁਹੰਮਦ ਨਾਲ? ਕਿਸ ਨਾਲ ਖੇਡਦਾ ਸੀ ਚੌਧਰੀ? ਉਹ ਕਹਿੰਦਾ ਨਾ, ਆਪਾਂ ਇੱਕੋ ਵੇੜੇ ਚ ਤਾਂ ਖੇਡ ਕੇ ਵੱਡੇ ਹੋਏ ਹਾਂ। ਜਦੋਂ ਉਹਨੂੰ ਚੌਧਰੀ ਗੁਲਾਮ ਮੁਹੰਮਦ ਮਿਲ ਗਿਆ, ਚੌਧਰੀ ਗੁਲਾਮ ਮੁਹੰਮਦ ਦਾ ਕਿਹੜਾ ਪੁੱਤਰ ਲੇਖਕ ਨੂੰ ਮਿਲਿਆ? ਮੁਹੰਮਦ ਅਲੀ, ਰਜ਼ਬ ਅਲੀ, ਅਨਵਰ, ਰਿਜ਼ਵਾਨ? ਅਨਵਰ। ਹਕੀਕਤਨ ਸ਼ਬਦ ਦਾ ਅਰਥ ਦੱਸੋ। ਲੈਸਨ ਵਿੱਚ ਨਾਮ ਆਇਆ ਹਕੀਕਤਨ, ਉਰਦੂ ਫਾਰਸੀ ਦਾ ਸ਼ਬਦ ਹੈ ਹਕੀਕਤਨ। ਵੈਸੇ ਤੁਹਾਨੂੰ ਹਕੀਕਤ ਵਰਡ ਮੀਨਿੰਗ ਪਤਾ ਹੁੰਦਾ ਹਕੀਕਤ ਵਿੱਚ? ਯੈਸ, ਹਕੀਕਤਨ ਮੀਨਸ ਅਸਲ ਵਿੱਚ, ਆਗਿਆ ਵਿੱਚ, ਨਜ਼ਰ ਵਿੱਚ ਆਉਣਾ, ਅਸਲ ਵਿੱਚ ਜਾਂ ਟੁੱਟ ਭੱਜ ਵਿੱਚ? ਅਸਲ ਵਿੱਚ। ਹਕੀਕਤਨ ਮੀਨਸ ਵਾਸਤਵ, ਅਸਲ ਵਿੱਚ। ਨੈਕਸਟ, ਦੀਵਾਨ ਰੇ ਲੈਸਨ ਵਿੱਚ ਨਾਮ ਆਇਆ, ਲਿਸਨ, ਲੈਸਨ ਵਿੱਚ ਨਾਮ ਆਇਆ ਦੀਵਾਨ ਦੇਸ ਰਾਜ ਸਾਨੀ ਦੀ ਅਨੇਕਾਂ ਵਰੇ ਸੇਵਾ ਕਿਸ ਨੇ ਕੀਤੀ? ਦੀਵਾਨ, ਦੀਵਾਨ ਦੇਸ ਰਾਜ ਸਾਨੀ ਦੇ ਕੋਲ ਕੰਮ ਤੇ ਲੱਗੇ ਰਹੇ, ਸੇਵਾ ਤੇ ਲੱਗੇ ਰਹੇ, ਕੌਣ? ਜਿਸਨੂੰ ਅਨਵਰ ਨੇ ਬੁਲਾ ਕੇ ਲਿਆਂਦਾ। ਚਲੋ ਮੈਂ ਇਹ ਵੀ ਦੱਸਦਾ, ਜਿਸਨੂੰ ਅਨਵਰ ਨੇ ਬੁਲਾ ਕੇ ਲਿਆਂਦਾ, ਦੋਸਤ ਮੁਹੰਮਦ ਕਿੱਥੇ ਸੇਵਾ ਕਰਦੇ ਰਹੇ? ਦੀਵਾਨ ਦੇਸ ਰਾਜ ਸਾਨੀ ਦੇ ਕੋਲ। ਦੀਵਾਨ, ਨੋਟ ਕਰ ਲਓ, ਦੀਵਾਨ ਦੇਸ ਰਾਜ ਸਾਨੀ ਦੇ ਕੋਲ ਕਿਸਨੇ ਸੇਵਾ ਕੀਤੀ ਹੈ? ਅਨੇਕਾਂ ਵਰੇ ਮੁਹੰਮਦ ਨੇ। ਉੱਥੇ ਆ ਗਿਆ ਚੌਧਰੀ ਗੁਲਾਮ ਮੁਹੰਮਦ ਨੇ, ਦੋਸਤ ਮੁਹੰਮਦ ਨੇ, ਅਨਵਰ ਨੇ ਜਾਂ ਲੇਖਕ ਨੇ? ਦੋਸਤ ਮੁਹੰਮਦ। ਨੈਕਸਟ ਕੁਸ਼ਚਨ, ਨੈਕਸਟ ਕੁਸ਼ਚਨ ਇਸ, ਸਿਕੰਦਰ ਦੀ ਉਮਰ ਕਿੰਨੀ ਸੀ? ਸਿਕੰਦਰ ਦੀ ਉਮਰ ਕਿੰਨੀ ਸੀ? 22 ਸਾਲ, 23 ਸਾਲ, 22-23 ਸਾਲ, 30 ਕੁ ਸਾਲ? 22-23 ਸਾਲ, ਦੋ ਆਪਸ਼ਨ ਦੇਣੀਆਂ। ਏਦਾਂ ਲਿਖਿਆ ਹੋਏਗਾ 22-23 ਸਾਲ। ਠੀਕ ਹੈ,
23 साल के करीब। नेक्स्ट, उस कमरे विच मेरी भैन की डैश हुई सी, शादी, हत्या, कुड़माई, कुड़माई के मौत, कुड़माई हुई सी। लेखक कहिंदा ओ घर दा दरवाजा, ओ कमरा जिथे मेरी ओ रसोई जिथे मेरी भैन की डैश हुई सी, शादी, कुड़माई, मौत हुई सी जा हत्या हुई सी, कुड़माई हुई सी। नेक्स्ट वन इज, दीवान देश राजसानी की करते सन, कम की करते सन दीवान देश राजसानी? डॉक्टर सन, मैनेजर सन, बैरिस्टर सन, व्यापार करते सन? बैरिस्टर सन। की सन? बैरिस्टर सन। ठीक है, ये क्वेश्चन आपां पहला नहीं भी रिवाइज किते, एक बार चैप्टर थोरली रीड करना पैना तुहानू जे तुसी पूरे मार्क्स लैने हैं। हुण आपां गल करिए, शुद्ध करो, लिखो बेटे शुद्ध करो दी असाइनमेंट। लिंग बदलो तकरीबन आप सारे कर चुके हाँ। यस बेटे शुद्ध करो, ते वर्ड्स देखो, सूटेबल शुद्ध करो, चुनो किस तरह आने हैं। लिसन, सेंटेंस दिता होएगा, सेंटेंस दे विच सूटेबल शुद्ध वर्ड भरो, सही शुद्ध चुनो, केड़ा वर्ड शुद्ध नहीं है ध्यान नाल देखो बेटे। यस, सही शुद्ध शब्द चुनो। प्रलोक, परलोक, लोक, प्रलोक, ठीक है, परलोक, पर अगे तला के, देन विश्राम चिन्ह, विश्राम चिन्ह, देन विश्राम चिन्ह, देन चिन्ह, विश्राम चिन्ह। ठीक है, इस तरह भी क्वेश्चन आने हैं। विश्राम चिन्ह तुसी ऑलरेडी 8th किया होया वर्ड, तुहानू पता है कि विश्राम चिन्ह जिन्हों पंक्चुएशन कहते हैं कि विश्राम तो नहीं होंदा, विश्राम चिन्ह, चिन्ह नन्ने दे पैर च भी की आना। आह, नेक्स्ट, उंग सुंग, हुण वर्ड देखो, उंग सुंग, उग सुग, उग सुग, हुण दसो, उग सुग, बोलो, सोच लो, सोच लो। उग सुग नहीं मिली, कोई पता नहीं है, गग्गे नाल, गग्गे नाल नहीं है उग सुग। ठीक है, हो गया क्लियर? हाँ, उग सुग, उग सुग। नेक्स्ट, नेक्स्ट वर्ड ये 4 मार्क्स से आने हैं। नेक्स्ट है ओपरा शब्द का सही शुद्ध वर्ड चुनो। इतने अशुद्ध दिता होया, अशुद्ध दिता होया, एदा सही चुनना इन्हां चो केड़ा है? ध्यान नाल देखियो, ओपरा, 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 ठीक है, देन ओपरा, यस,
ਇਹ ਆਪਸ਼ਨ ਇਜ਼ ਕਰੈਕਟ ਕਿਉਂਕਿ ਊੜੇ ਦੇ ਉੱਪਰ ਕਦੀ ਹੋੜਾ ਨਹੀਂ ਆਉਂਦਾ ਜਦੋਂ ਇਸ ਤਰ੍ਹਾਂ ਦੇ ਵਰਡ ਹੋਰ ਵੀ ਨੇ ਓਟ ਕਿੱਦਾਂ ਪਾਵਾਂਗੇ ਓਟ ਠੀਕ ਹੈ ਊੜੇ ਦੇ ਉੱਪਰ ਕਦੀ ਹੋੜਾ ਨਹੀਂ ਆਉਂਦਾ ਤੇ ਊੜਾ ਖੁੱਲਾ ਕਿਹਦੀ ਆਵਾਜ਼ ਆਉਂਦਾ ਬੇਟੇ ਔ ਦੀ ਆਵਾਜ਼ ਆਉਂਦਾ ਫਿਰ ਊੜਾ ਕੀ ਰੱਖਦੇ ਆਪਾਂ ਊੜਾ ਖੁੱਲਾ ਕਿਹਦੀ ਆਵਾਜ਼ ਆਉਂਦਾ ਔ ਦੀ ਨੈਕਸਟ ਵਨ ਨੈਕਸਟ ਵਰਡ ਦੇਖੋ ਯੈਸ ਸਹਾਇਤਾ ਸ਼ਬਦ ਦਾ ਸਹਾਇਤਾ ਸ਼ਬਦ ਦਾ ਸ਼ੁੱਧ ਕਰੋ ਕਰੈਕਟ ਕੀ ਹੋਏਗਾ ਸਹਾਇਤਾ ਠੀਕ ਹੈ ਇਸ ਤਰ੍ਹਾਂ ਤੁਸੀਂ ਸ਼ੁੱਧ ਕਰੋ ਦੀ ਪ੍ਰੈਕਟਿਸ ਕਰਨੀ ਹੈ ਵਾਰਤਕ ਲੇਖ ਅੱਛੀ ਤਰ੍ਹਾਂ ਰੀਡ ਕਰਨੇ ਨੇ